ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਐਂਡ ਆਈ ਐਮ ਹੇਅਰ ਅਗੇਨ ਵਿਦ ਮਾਈ ਈਵਨਿੰਗ ਵਾਕ। ਇਹ ਰਾਤ ਦੇ 9:30 ਵਜੇ ਦੀ ਵੀਡੀਓ ਹੈ ਬਟ ਹਾਲੇ ਵੀ ਲੱਗ ਰਿਹਾ ਹੈ ਕਿ ਦਿਨ ਚੜ੍ਹਿਆ ਹੋਇਆ ਆ। ਸੋ ਆਈ ਵਾਜ਼ ਲਿਟਲ ਸੈਡ, ਸੋ ਮੈਂ ਸੋਚਿਆ ਕਿ ਵਾਕ ਕਰਕੇ ਆਉਂਦੇ ਆ। ਜਸਟ ਮਿਸਿੰਗ ਸਮਵਨ ਜਿਹੜਾ ਬਹੁਤ ਦੂਰ ਚਲਾ ਗਿਆ ਆ, ਉੱਥੋਂ ਵਾਪਸ ਨਹੀਂ ਆ ਸਕਦਾ। ਸਮ ਵਾਕਸ feel heavier than others, not because of the path, but because of the things we are carrying inside. For me, distracting yourself is the best way, so I just got distracted with the trees around me. ਜੇ ਤੁਸੀਂ ਟਰੀਜ਼ ਨਾਲ ਗੱਲਾਂ ਕਰਦੇ ਹੋ ਤਾਂ ਟਰੀਜ਼ ਤੁਹਾਡੀਆਂ ਗੱਲਾਂ ਸੁਣਦੇ ਨੇ ਬਟ ਬੋਲਦੇ ਕੁਛ ਨਹੀਂ ਆ। ਐਂਡ ਆਈ ਰੀਅਲੀ ਬਿਲੀਵ ਇਨ ਦਿਸ ਵਨ। ਕਦੇ ਕਦੇ ਇਹ ਕੁਆਇਟਨੈਸ ਬਹੁਤ ਵਧੀਆ ਲੱਗਦੀ ਆ ਕੰਨਾਂ ਨੂੰ। ਸੋ ਆਈ ਡਿਸਾਈਡਡ ਟੂ ਵਾਕ ਬਿਟਵੀਨ ਦ ਟਰੀਜ਼, ਜਿੱਥੇ ਮੈਨੂੰ ਪਤਾ ਮੈਨੂੰ ਕਿਸੇ ਨੇ ਜੱਜ ਨਹੀਂ ਕਰਨਾ। ਮੇਰੀ ਸੈਡਨੈਸ ਦਾ ਕਿਸੇ ਨੇ ਮਜ਼ਾਕ ਨਹੀਂ ਉਡਾਉਣਾ, ਨਾ ਹੀ ਕਿਸੇ ਨੇ ਕੰਪੇਅਰ ਕਰਨਾ ਆ। So you enjoy the rest of the video. See you soon again with no sadness video. Bye bye.